ਉਹਨਾਂ ਦੇ ਤੁਹਾਡੀ ਨਜ਼ਰ ਜਿਹੜੇ ਹੋਏ ਨੇ, ਔਰ ਇੱਕ ਤੋਂ ਇੱਕ ਕਲਾਮ ਨੂੰ ਤੁਸੀਂ ਝੋਲੀਆਂ ਭਰ ਕੇ ਨਹੀਂ ਬਲਕਿ ਪੰਡਾਂ ਭਰ ਕੇ ਪਿਆਰ ਬਖਸ਼ਿਆ। ਸੋ ਉਹਨਾਂ ਖੂਬਸੂਰਤ ਤੇ ਪੁਰਜ਼ੋਰ ਕਲਾਮਾਂ ਨੂੰ ਆਵਾਜ਼ ਦੇਣ ਵਾਲਾ ਉਹ ਫਨਕਾਰ ਤੁਹਾਡੀ ਨਜ਼ਰ ਕਰਾਂ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਤੇ ਸੰਗੀਤ ਦੀਆਂ ਮਦਦ ਥੋੜਾ ਦੇ ਨਾਲ ਸੂਫੀ ਸੋਲ ਜਨਾਬ ਸਰਦਾਰ ਅਲੀ ਅਲੀ ਲਓ ਤੁਹਾਡੇ ਇੰਤਜ਼ਾਰ ਦੀਆਂ ਘੜੀਆਂ ਖਤਮ ਕਰੀਏ। ਦਰਬਾਰ ਮੁਰਾਦ ਸ਼ਾਹ ਹਜ਼ਰਤ ਬਾਬਾ ਲਾਡੀ ਸ਼ਾਹ ਸਰਕਾਰ ਉਸ ਦਰਬਾਰ ਦਾ ਬਾਕਮਾਲ ਫਨਕਾਰ ਉਸ ਦਰਬਾਰ ਦੇ ਆਸ਼ੀਰਵਾਦ ਦੇ ਨਾਲ, ਮੰਡਾਲੀ ਸ਼ਰੀਫ ਦਰਬਾਰ ਦੇ ਆਸ਼ੀਰਵਾਦ ਦੇ ਨਾਲ, ਔਰ ਇਹਨਾਂ ਰੱਬੀ ਹਸਤੀਆਂ ਦੇ ਆਸ਼ੀਰਵਾਦ ਦੇ ਨਾਲ ਤੁਹਾਡਾ ਆਪਣਾ ਬਣਾਇਆ ਫਨਕਾਰ ਸਰਦਾਰ ਅਲੀ ਪੇਸ਼ੇ ਖਿਦਮਤ ਹੈ। ਸੋ ਲਓ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਮੈਂ ਇੱਕ ਹੈਂਡ ਓਵਰ ਕਰਾਂ ਮੈਂ ਜਨਾਬ ਸਰਦਾਰ ਅਲੀ ਜੀ। ਹੈਲੋ ਹਰੇ ਹੈਲੋ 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 ਬਾਲੂ ਬਲੈਤੀਆ ਸਾਹਿਬ ਬਹੁਤ ਬਹੁਤ ਮਿਹਰਬਾਨੀ ਹੈ, ਔਰ ਕੌਰ ਵੀ ਹੋਰਾਂ ਨਾਲ ਤੁਸੀਂ ਇਹਨਾਂ ਨੂੰ ਅਕਸਰ ਦੇਖਦੇ ਹੋ, ਬਹੁਤ ਮਿਹਰਬਾਨੀ। ਥੈਂਕ ਯੂ ਜੀ। ਸਤਿਗੁਰੂ ਰਵਿਦਾਸ ਮਹਾਰਾਜ ਟਾਈਗਰ ਫੋਰਸ ਪੰਜਾਬ, ਛੋਟਾ ਭਰਾ ਛੋਟਾ ਵੀਰ ਜੱਸੀ ਤੱਲਣ,
ਔਰ ਤੁਹਾਡਾ ਇਹ ਠਾਠਾ ਮਾਰਦਾ ਇਕੱਠ ਇਹ ਦੱਸ ਰਿਹਾ ਕਿ ਤੁਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਕਿੰਨੀ ਮੁਹੱਬਤ ਕਰਦੇ ਹੋ, ਕਿੰਨਾ ਪਿਆਰ ਕਰਦੇ ਹੋ। ਸੰਵਿਧਾਨ ਦੇ ਜਨਮਦਾਤਾ, ਪੂਰੇ ਮੁਲਕ ਨੂੰ ਚਲਾਉਣ ਵਾਲੀ ਇੱਕੋ ਐਸੀ ਕਿਤਾਬ ਜਿਹਦਾ ਨਾਮ ਹੈ ਸੰਵਿਧਾਨ, ਔਰ ਉਹਨਾਂ ਦੇ ਜਨਮਦਾਤਾ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ। ਪ੍ਰਧਾਨ ਸਾਹਿਬ ਕਿੱਥੇ ਨੇ? ਜੱਸੀ ਜੀ, ਹੈਲੋ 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 ਪੀਸ ਪੀਸ ਹੈਲੋ ਸਟਾਰ ਬਹੁਤ ਜ਼ਿਆਦਾ ਹੈਲੋ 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 ਚੱਕ ਹੈਲੋ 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 ਸਰਸਵੀ ਪੰਜਾਬ ਦੇ ਉਹ ਲੋਕ ਜਿਨ੍ਹਾਂ ਨੇ ਮਿਹਨਤ ਨੂੰ ਤਰਜੀਹ ਦਿੱਤੀ ਤੇ ਮਿਹਨਤ ਕਰਕੇ ਆਪਣਾ ਰੁਤਬਾ ਬੁਲੰਦ ਕੀਤਾ, ਉਹ ਲੋਕ ਜਿਨ੍ਹਾਂ ਨੇ ਸਤਿਗੁਰ ਰਵਿਦਾਸ ਮਹਾਰਾਜ ਨੂੰ ਆਪਣਾ ਰਹਿਬਰ ਬਣਾਇਆ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਡਕਰ ਉਹਨਾਂ ਦੇ ਦੱਸੇ ਰਸਤੇ ਤੇ ਚੱਲੇ, ਉਹ ਦੱਸਿਆ ਰਸਤਾ ਅਪਣਾਇਆ। ਮੈਂ ਪ੍ਰਬੰਧਕ ਕਮੇਟੀ ਨੂੰ, ਟਾਈਗਰ ਫੋਰਸ ਦੇ ਸਾਰੇ ਮੈਂਬਰਸ ਨੂੰ ਬੇਨਤੀ ਕਰਦਾ ਕਿ ਜੇ ਇਸ ਸਨਮਾਨ ਦੀ ਰਸਮ ਹੋ ਗਈ ਹੋਵੇ ਤੇ ਬੈਠ ਜਾਓ। ਆਓ ਸਾਰੀ ਸੰਗਤ, ਜੋ ਬੋਲੇ ਸਭ ਤੋਂ ਪਹਿਲਾਂ ਜਿੰਨੇ ਵੀ ਲੋਕ ਇੱਥੇ ਪਹੁੰਚੇ ਸਭ ਦਾ ਮੈਂ ਇਸਤਕਬਾਲ ਕਰਦਾ, ਜਿੰਨੇ ਵੀ ਜਿਹੜੇ ਜਿਹੜੇ ਵੀ ਜਿੱਥੋਂ ਜਿੱਥੋਂ ਵੀ ਜਿੰਨੇ ਜਿੰਨੇ ਕਦਮ ਚੱਲ ਕੇ ਆਏ ਇਸ ਮੁਬਾਰਕ ਦਿਨ ਤੇ, ਕਿਉਂਕਿ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ। ਇੱਕ ਵਾਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਜਿੰਨੇ ਵੀ ਸਾਰੇ ਭਰਾ ਸਾਹਮਣੇ ਖੜੇ ਨੇ, ਤੇ ਬੜੀ ਖੂਬਸੂਰਤ ਹਾਜ਼ਰੀ ਹੋ ਰਹੀ ਹੈ ਜਨਾਬ ਸਰਦਾਰ ਅਲੀ ਸਾਹਿਬ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਜਿਨ੍ਹਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਦੇਣੀਆਂ, ਉਹਨਾਂ ਨੂੰ ਇੱਕ ਵਾਰੀ ਫਿਰ ਤੋਂ ਬੇਨਤੀ ਕਰਦੇ ਹਾਂ ਜੀ, ਸਾਰੇ ਜਣੇ ਬੈਠਣ ਦੀ ਕਿਰਪਾਲਤਾ ਕਰੋ ਜੀ, ਬੜੀ ਮਿਹਰਬਾਨੀ।
ਸਾਊਂਡ ਸਾਰੀ ਗੁੱਡ ਦੇ ਦੋ ਸਾਊਂਡ ਸਾਰੀ ਖੋਲੋ ਟੈਬਲੇਟ ਤੋਂ ਖੋਲੋ ਸਵਾਰੀਆਂ ਨੂੰ
ਰਜ਼ਾ ਜੀਵ ਜਿੱਥੇ ਚਾਹੇ ਰੱਖ ਤੇਰੀ ਰਜ਼ਾ ਜੀਵ ਜਿੱਥੇ ਚਾਹੇ ਰੱਖ ਤੇਰੀ ਰਜ਼ਾ ਸਰਦਾਰ ਬੁਰਾਈਆਂ ਤੋਂ ਬਚਾ ਲਵੀ ਸਰਦਾਰ ਨੂੰ ਬੁਰਾਈਆਂ ਤੋਂ ਬਚਾ ਲਵੀ ਸਰਦਾਰ ਨੂੰ ਬੁਰਾਈਆਂ ਤੋਂ ਬਚਾ ਲਾਜ ਰੱਖੀ ਮਾਣ ਸਤਿਕਾਰ ਅਰੁਣ ਚਾਹਲ ਸਾਹਿਬ ਕੈਨੇਡਾ ਤੋਂ, ਪ੍ਰੀਆ ਚਾਹਲ ਜੀ ਇੰਗਲੈਂਡ ਤੋਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਨਾਂ 'ਤੇ ਬਹੁਤ ਸਾਰਾ ਮਾਣ ਸਤਿਕਾਰ ਭੇਜਣ, ਬੜੀ ਮਿਹਰਬਾਨੀ। ਪਰ ਮਿਹਨਤ ਨਹੀਂ ਛੱਡੀ, ਸੱਚੀਆਂ ਖਰੀਆਂ ਤੇ ਕੋਰੀਆਂ ਗੱਲਾਂ ਕਰਨੀਆਂ ਹਜ਼ੂਰ, ਭਾਵੇਂ ਕਿਸੇ ਦੇ ਗਿੱਟੇ ਲੱਗੇ ਤੇ ਭਾਵੇਂ ਗੋਡੇ ਲੱਗੇ, ਕੋਈ ਪਰਵਾਹ ਨਹੀਂ, ਕਿਉਂਕਿ ਜਿਹੜਾ ਬੰਦਾ ਆਪਣੀ ਮਿਹਨਤ ਕਰਕੇ ਬਣਦਾ ਹੈ ਅਸਲ ਦੇ ਵਿੱਚ ਉਹੀ ਬਾਬਾ ਸਾਹਿਬ ਦੇ ਨਕਸ਼ੇ ਕਦਮ ਤੇ ਹੁੰਦਾ। ਜਿਹੜਾ ਮਿਹਨਤ ਨਹੀਂ ਕਰਦਾ ਉਹ ਨਾਰੇ ਜਿੰਨੇ ਮਰਜ਼ੀ ਲਾਈ ਜਾਵੇ, ਜਕਾਰੇ ਜਿੰਨੇ ਮਰਜ਼ੀ ਲਾਈ ਜਾਵੇ,
ਉਹ ਬਾਬਾ ਸਾਹਿਬ ਦਾ ਪੈਰੋਕਾਰ ਨਹੀਂ ਹੋ ਸਕਦਾ ਜਿਹੜਾ ਮਿਹਨਤ ਕਰਕੇ ਅੱਗੇ ਵੱਧਦਾ ਉਹ ਅਸਲ ਦੇ ਵਿੱਚ ਜੱਸੀ ਮੇਰਾ ਵੀਰ ਇਸ ਭਰਾ ਦੇ ਹੁਕਮ ਤੇ ਆਇਆ ਬਹੁਤ ਮੁਹੱਬਤ ਬੜਾ ਪਿਆਰ ਰੋਲੇ ਬੜੇ ਦੁਨੀਆ ਨੇ ਪਰ ਮਿਹਨਤ ਨਹੀਂ ਛੱਡੀ ਰੋਟੀ ਅੱਧੀ ਖਾਧੀ ਹੈ ਪਰ ਝੋਲੀ ਨਹੀਂ ਅੱਡੀ ਮੈਨੂੰ ਸਿਰਫ ਤੁਹਾਡਾ ਪਿਆਰ ਚਾਹੀਦਾ ਲਫ਼ਜ਼ਾਂ ਤੇ ਜੇ ਚੰਗਾ ਲੱਗੇ ਤੇ ਤਾੜੀ ਵਜਾ ਕੇ ਸਾਥ ਦਿਓ ਬਹੁਤ ਮਿਹਰਬਾਨੀ ਹੈ ਆਵਾਜ਼ ਉਹ ਪਿੱਛੇ ਤੱਕ ਜਾ ਰਹੀ ਹੈ ਪੂਰੀ ਉਧਰ ਮੇਰੀਆਂ ਭੈਣਾਂ ਮੇਰੀਆਂ ਮਾਤਾਵਾਂ ਬੈਠੀਆਂ ਪਿੱਛੇ ਜ਼ਰਾ ਹੱਥ ਖੜੇ ਕਰਕੇ ਦੱਸੋ ਕੀ ਆਵਾਜ਼ ਆ ਰਹੀ ਹੈ ਜੋ ਬੋਲੇ ਸੋ ਨਿਰਭੈ ਮਿਊਜ਼ਿਕ ਬੰਦ ਕਰੋ ਇੱਕ ਮਿੰਟ ਜੋ ਬੋਲੇ ਸੋ ਨਿਰਭੈ ਜਾ ਭੀਮ ਜਾ ਭੀਮ ਏਦਾਂ ਡਟੇ ਰਹੋ ਮੋਰਚੇ ਬਣਾ ਕੇ ਰੱਖੋ ਜ਼ਰਾ ਰੋਲੇ ਬੜੇ ਦੁਨੀਆ ਨੇ ਪਰ ਮਿਹਨਤ ਨਹੀਂ ਛੱਡੀ ਰੋਟੀ ਅੱਧੀ ਖਾਧੀ ਹੈ ਪਰ ਝੋਲੀ ਨਹੀਂ ਅੱਡੀ ਬਾਬਾ ਸਾਹਿਬ ਦੀ ਮਿਹਨਤ ਸਦਕਾ ਸਦਕਾ ਉੱਚੇ ਆਉਂਦੇ ਪਾਏ ਨੇ ਰਵਿਦਾਸ ਗੁਰੂ ਦੇ ਲਾਡਲੇ ਦੁਨੀਆ ਤੇ ਛਾਏ ਨੇ Oh!
Oh, God.
ਮੇਰਾ ਛੋਟਾ ਵੀਰ ਹੈ ਜੱਸੀ ਜੱਸੀ ਤੱਲਣ ਇਹ ਸਾਰੀਆਂ ਦੀ ਟਾਈਗਰ ਫੋਰਸ ਹੈ ਮੇਰੇ ਭਰਾ ਦੀ ਫੋਰਸ ਹੈ ਸਾਰੀ ਆਹ ਜਿੰਨੇ ਪਿੱਛੇ ਲੱਗ ਬੈਠੋ ਸਾਰੇ ਮੇਰੇ ਸਤਿਗੁਰ ਰਵਿਦਾਸ ਮਹਾਰਾਜ ਦੇ ਨਵਾਜ਼ੇ ਹੋਏ ਹੋ ਸਾਨੀ ਸਾਹਿਬ ਆਜੋ ਸਾਰੇ ਇੱਕ ਵਾਰੀ ਏਦਾਂ ਹੱਥ ਉੱਪਰ ਖੜੇ ਕਰਕੇ ਇੱਕ ਜੁੱਟ ਹੋ ਕੇ ਗੱਲ ਕਹਿਣੀ ਹੈ ਬਾਈ ਜੀ ਹੱਥ ਫੜ ਕੇ ਇੱਕ ਵਾਰੀ ਪੈਸੇ ਬਾਅਦ ਦੇ ਦਿਓ ਇੱਕ ਦੂਜੇ ਦਾ ਹੱਥ ਫੜ ਕੇ ਉੱਪਰ ਇੱਕ ਵਾਅਦਾ ਕਰਨਾ ਹੈ ਆਪਣੇ ਨਾਲ ਵਾਅਦਾ ਕਰਨਾ ਹੈ ਆਪਣੀ ਕੌਮ ਨਾਲ ਵਾਅਦਾ ਕਰਨਾ ਹੈ ਮੇਰੀ ਗੱਲ ਸੁਣ ਲਓ ਆਪਣੇ ਆਪ ਨਾਲ ਵਾਅਦਾ ਕਰਨਾ ਹੈ ਸਾਰੀ ਸੰਗਤ ਇੱਕ ਵਾਰੀ ਉੱਪਰ ਹੱਥ ਚੱਕ ਕੇ ਵਾਅਦਾ ਕਰਨਾ ਆਪਣੇ ਆਪ ਨਾਲ ਜਿਹੜੀ ਗੱਲ ਕਹਿਣ ਲੱਗਿਆ ਵੀਰੇ ਕਿਹੜੀ ਆ ਜਾਓ ਸਾਰੇ ਆ ਜਾਓ ਹੱਥ ਉੱਪਰ ਆ ਜਾਓ ਸਾਰੇ ਮਿਹਨਤ ਕਰਕੇ ਨਵਾਂ ਪੰਜਾਬ ਵਸਾਈਏ ਆ ਜਾਓ ਨਵਾਂ ਪੰਜਾਬ ਵਸਾਈਏ ਇਸ ਪੰਜਾਬ ਨੂੰ ਮੁੜ ਕੇ ਪੰਜਾਬ ਬਣਾਉਣ ਵਾਸਤੇ ਮਿਹਨਤ ਕਰਨੀ ਪੈਣੀ ਹੈ ਵੀਰੇ ਜਿਹੜੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਆ ਹੱਥ ਉੱਪਰ ਕਰਕੇ ਕਹਿਣਾ ਆ ਜਾਓ ਸਾਰੇ ਮਿਹਨਤ ਕਰਕੇ ਨਵਾਂ ਪੰਜਾਬ ਵਸਾਈਏ ਜੋ ਸਾਰੇ ਮਿਹਨਤ ਕਰਕੇ ਨਵਾਂ ਪੰਜਾਬ ਵਸਾਈਏ ਨਵਾਂ ਪੰਜਾਬ ਵਸਾਈਏ ਬਾਬਾ ਸਾਹਿਬ ਦੀ ਮੋਹਰ ਦੇ ਉੱਤੇ ਬਾਬਾ ਸਾਹਿਬ ਦੀ ਸੋਚ ਦੇ ਉੱਤੇ ਪੱਕੀ ਮੋਹਰ ਲਾਈਏ ਉਹ ਬਾਬਾ ਸਾਹਿਬ ਦੀ ਸੋਚ ਦੇ ਉੱਤੇ ਭਾਈ ਤੁਸੀਂ ਬਹੁਤ ਰੁਪਈਏ ਦਿੰਦੇ ਆ ਬਾਬੇ ਦਾ ਆਸ਼ੀਰਵਾਦ ਆ ਤੁਹਾਡੇ ਤੇ ਕਿਰਪਾ ਪਰ ਅੱਜ ਮੇਰੇ ਨਾਲ ਲਫ਼ਜ਼ ਸੁਣ ਲਓ ਅੱਜ ਪੈਸੇ ਭਾਵੇਂ ਨਾ ਦਿਓ ਪਰ ਦਿਲ ਤੋਂ ਸੁਣ ਲਓ ਸੱਚੀ ਗੱਲ ਹੈ ਬਹੁਤ ਤੁਹਾਡੀ ਮਿਹਰਬਾਨੀ ਆ ਬੜੇ ਬਾਬੇ ਦੀ ਬੜੀ ਕਿਰਪਾ ਬੜੇ ਪੈਸੇ ਕਮਾਉਂਦੇ ਆ ਪੂਰਾ ਸਾਲ ਪੈਸੇ ਕਮਾਉਂਦੇ ਆ ਪਰ ਅੱਜ ਮੇਰੇ ਲਫ਼ਜ਼ ਸੁਣ ਲਓ ਕੁਝ ਸਿੱਖਣ ਵਾਲੇ ਲਫ਼ਜ਼ ਪੇਸ਼ ਕਰੂੰਗਾ ਹਾਏ ਆ ਜਾਓ ਸਾਰੇ ਮਿਹਨਤ ਕਰਕੇ ਨਵਾਂ ਪੰਜਾਬ ਵਸਾਈਏ ਉਹ ਬਾਬਾ ਸਾਹਿਬ ਦੀ ਸੋਚ ਦੇ ਉੱਤੇ ਪੱਕੀ ਮੋਹਰ ਲਾਈਏ ਉਹ ਪੱਕੀ ਮੋਹਰ ਲਾਈਏ ਉਹ ਸੱਚੇ ਬੋਲ ਹਕੀਕਤ ਵਾਲੇ ਸੱਚੇ ਬੋਲ ਹਕੀਕਤ ਵਾਲੇ ਸੱਚੇ ਬੋਲ
ਸਤਿਗੁਰੂ ਦੇ ਲਾਡਲੇ ਦੁਨੀਆ ਤੇ ਛਾਏ ਨੇ ਸਤਿਗੁਰੂ ਰਾਮਦਾਸ ਗੁਰੂ ਦੇ ਲਾਡਲੇ ਦੁਨੀਆ ਤੇ ਛਾਏ ਨੇ ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸਾਰਾ ਮਾਣ, ਬਹੁਤ ਸਾਰੀਆਂ ਮੁਹੱਬਤਾਂ। ਔਰ ਕਿਹਦਾ ਕਿਹਦਾ ਜ਼ਿਕਰ ਕਰੀਏ, ਡਾਕਟਰ ਅੰਬੇਦਕਰ ਸੰਘਰਸ਼ ਮੋਰਚਾ ਪੰਜਾਬ ਪ੍ਰੈਜੀਡੈਂਟ ਸਾਹਿਬ ਤਰਲੋਕ ਮਹਿੰਦਰ ਸਾਹਿਬ ਜਿਹਨਾਂ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਾਰੀਆਂ ਮੁਹੱਬਤਾਂ। ਔਰ ਪ੍ਰਧਾਨ ਜੀ ਜੱਸੀ ਤੱਲਣ ਸਾਹਿਬ ਜਿਹਨਾਂ ਵੱਲੋਂ ਢੇਰ ਸਾਰੀ ਮੁਹੱਬਤ ਸਾਡੇ ਲਈ ਪਹੁੰਚੀ ਹੈ। ਔਰ ਕੁੱਕੀ ਚਾਲ ਸਾਹਿਬ ਕੈਨੇਡਾ ਤੋਂ ਸਪੈਸ਼ਲੀ ਮਾਣ ਭੇਜ ਰਹੇ ਨੇ, ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਜੀ। ਔਰ ਖੂਬਸੂਰਤ ਲਫ਼ਜ਼ਾਂ ਦੀ ਵਹਾਜਤ ਵਜਾ ਖੂਬ ਜੋ ਖੂਬਸੂਰਤ ਲਫ਼ਜ਼ਾਂ ਦੀ ਵਹਾਜ ਤੁਹਾਡੀ ਨਜ਼ਰ ਬਾਰੋ ਬਾਰੀ ਖਾਨ ਸਾਹਿਬ ਕਰ ਰਹੇ ਨੇ। ਸੋ ਤੁਸੀਂ ਸਾਰਿਆਂ ਨੇ ਬੜੀ ਗੌਰ ਦੇ ਨਾਲ ਤਹੰਬਲ ਮਜਾਜੀ ਦੇ ਨਾਲ ਸੁਣ ਕੇ ਉਹਨਾਂ ਗੱਲਾਂ 'ਤੇ ਅਮਲ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਕਲਾਕਾਰ ਨੇ ਸਿਰਫ ਗਾ ਕੇ ਤੁਰ ਜਾਣਾ, ਔਰ ਮਜ਼ਾ ਤਾਂ ਹੈ ਜੇ ਤੁਸੀਂ ਉਸ ਗੱਲ 'ਤੇ ਅਮਲ ਕਰੋ। ਇੱਕ ਇੱਕ ਗੱਲ ਲੱਖ ਲੱਖ ਰੁਪਏ ਦੀ ਕੋਈ ਕੀਮਤ ਹੀ ਨਹੀਂ ਹੈ। ਸੋ ਲਓ ਅਗਲੀ ਖੂਬਸੂਰਤ ਹਾਜ਼ਰੀ ਦੇ ਲਈ ਜਨਾਬ ਸਰਦਾਰ ਅਲੀ ਜੀ। ਸਾਨੂੰ ਭੁੱਲਦੀ ਨਹੀਂ ਸਾਡੇ ਵੱਡੇ ਭਾਅ ਜੀ ਰਤੂ ਰੰਧਾਵਾ ਸਾਹਿਬ, ਉਹਨਾਂ ਦੀ ਕਲਮ ਚੋਂ ਕੁਝ ਚੀਜ਼ਾਂ ਆਪਦੀ ਨਜ਼ਰ ਕਰ ਰਹੇ ਹਾਂ। ਸਾਨੂੰ ਭੁੱਲਦੇ ਨਹੀਂ ਭੀਮਾ ਤੇਰੀ ਯਾਦ ਹਰ ਸਾਹ ਤੇਰੇ ਨਾਂ ਲਿਖਿਆ ਤੇਰੇ ਨਾਲ ਲਿਖਿਆ। ਇਹ ਦੇਸ਼ ਹੈ ਮੂਲ ਨਿਵਾਸੀਆਂ ਦਾ, ਇਹ ਦੇਸ਼ ਹੈ ਮੂਲ ਨਿਵਾਸੀਆਂ ਦਾ, ਭਾਰਤ ਭੂਮੀ ਨੂੰ ਮਾਂ ਲਿਖਿਆ। ਬਾਬਾ ਸਾਹਿਬ ਜੀ ਦੇ ਮਿਸ਼ਨ ਦੇ ਨਾਲ ਕਿਹਨਾਂ ਕਿਹਨਾਂ ਨੂੰ ਮੁਹੱਬਤ ਹੈ, ਜਿਹੜਾ ਮਿਸ਼ਨ ਬਾਬਾ ਸਾਹਿਬ ਨੇ ਚਲਾਇਆ। ਦੇਖੋ ਕਈ ਵਾਰ ਕੀ ਹੁੰਦਾ ਕਿ ਲਾਈਵ ਚੱਲ ਰਿਹਾ, ਵੀਡੀਓ ਬਣ ਰਹੇ ਨੇ, ਕਲਾਕਾਰ ਗਾ ਰਿਹਾ, ਵੀ ਸਾਡੀ ਵੀ ਫੋਟੋ ਵਿੱਚ ਆ ਜੂਗੀ, ਐਵੇਂ ਐਵੇਂ ਹੱਥ ਖੜੇ ਕਰ ਲੈਂਦੇ ਹਾਂ। ਬਾਈ ਜੀ ਇੱਥੇ ਤਾਂ ਫੋਰਮੈਲਿਟੀ ਕੀਤੀ ਜਾ ਸਕਦੀ ਹੈ, ਪਰ ਜਦੋਂ ਜਾ ਕੇ ਚਿਹਰਾ ਸਤਿਗੁਰਾਂ ਨੂੰ ਦਿਖਾਉਣਾ ਨਾ, ਉੱਥੇ ਫੋਰਮੈਲਿਟੀ ਨਹੀਂ ਚੱਲਦੀ, ਉਹ ਸਭ ਜਾਣੀ ਜਾਣਾ। ਇੱਕ ਵਾਰ ਦਿਲ ਤੋਂ ਦੱਸਣਾ ਸਾਰਿਆਂ ਨੇ ਕਿ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਕਿੰਨਾ ਕਿੰਨਾ ਨੂੰ ਮੁਹੱਬਤ ਹੈ। ਜ਼ਰਾ ਕੈਮਰਾ ਘੁਮਾਓ ਤੇਰੇ ਪਾਸੇ, ਕਿਆ ਬਾਤ ਹੈ।
ਮਿਸ਼ਨ ਤੇਰੇ ਨਾਲ ਮੋਹ ਵੇ ਭੀਮਾ ਮਿਸ਼ਨ ਤੇਰੇ ਨਾਲ ਮੋਹ ਆਕੜ ਪੈ ਗਈ ਢਿੱਲੀ ਆਕੜ
ਜੱਸੀ ਜੀ, ਪ੍ਰਧਾਨ ਸਾਹਿਬ, ਕੁੱਕੀ ਚਾਲ ਸਾਹਿਬ ਕੈਨੇਡਾ ਤੋਂ ਬਾਬਾ ਸਾਹਿਬ ਦੇ ਨਾਂ ਤੇ ਬਹੁਤ ਸਾਰਾ ਮਾਣ ਭੇਜ ਰਹੇ ਨੇ, ਬੜੀ ਮਿਹਰਬਾਨੀ। ਤੇਰੇ ਨੇਕ ਵਿਚਾਰਾਂ ਕਰਕੇ ਚਾਰਾ ਕਰਕੇ ਦੂਰ ਨਾ ਜਾਪੇ ਦਿੱਲੀ, ਤੇਰੇ ਕਰਕੇ ਮਨੁਵਾਦ ਦੀ ਆਕੜ ਪੈ ਗਈ ਢਿੱਲੀ, ਤੇਰੀ ਸੋਚ ਸੰਘਰਸ਼ ਦਾ ਸਦਕਾ, ਕਰਿਸ਼ਮਾ ਹੋ ਹੋ
ਜਗਾਉਂਦਾ ਜਾ ਸੋਹਣਿਆ ਦੇਸ਼ ਜਗਾਉਂਦਾ ਜਾ ਜਗਾਉਂਦਾ ਜਾ ਸੋਹਣਿਆ ਦੇਸ਼ ਜਗਾਉਂਦਾ ਜਾ ਦੇਸ਼ ਜਗਾਉਂਦਾ ਜਾ ਸੋਹਣਿਆ ਦੇਸ਼ ਜਗਾਉਂਦਾ ਜਾ ਦੇਸ਼ ਜਗਾਉਂਦਾ ਜਾ ਸੋਹਣਿਆ ਦੇਸ਼ ਜਗਾਉਂਦਾ ਜਾ ਕੌਮ ਜਗਾਉਂਦਾ ਜਾ ਸੋਹਣਿਆ ਕੌਮ ਜਗਾਉਂਦਾ ਜਾ ਉਹ ਦੇਸ਼ ਜਗਾਉਂਦਾ ਜਾ ਸੋਹਣਿਆ ਮੇਰਾ ਕਾਮ ਚੱਲ ਰਹਾ ਹੈ ਸਾਡੀਆਂ ਜਿਹੜੀਆਂ ਜੜ੍ਹਾਂ ਨੇ ਉਹ ਗੁਰੂਆਂ ਨਾਲ ਜੁੜੀਆਂ ਹੋਈਆਂ ਔਰ ਸਾਡੇ ਜਿਹੜੇ ਗੁਰੂ ਲੋਕ ਨੇ ਸਤਿਗੁਰ ਲੋਕ ਨੇ ਜਿਹੜੇ ਉਹ ਸਿਖਾਉਂਦੇ ਕਿ ਕਿੱਦਾਂ ਅਦਬ ਕਰਨਾ ਕਿੱਦਾਂ ਸਤਿਕਾਰ ਕਰਨਾ ਵੱਡਿਆਂ ਦਾ ਕਿੱਦਾਂ ਮਾਂ ਬਾਪ ਦੇ ਕਦਮਾਂ ਚੋਂ ਜੰਨਤ ਲੱਭਣੀ ਹੈ ਕਿੱਦਾਂ ਮਿਹਨਤ ਮੁਸ਼ਕਤ ਕਰਨੀ ਹੈ ਇਹ ਗੁਰੂ ਲੋਕ ਦੱਸਦੇ ਆ ਇੱਕ ਵਾਰ ਜ਼ੋਰਦਾਰ ਤਾੜੀਆਂ ਚਰਨਜੀਤ ਚੰਨੀ ਸਾਹਿਬ ਸਾਬਕਾ ਮੁੱਖ ਮੰਤਰੀ ਪੰਜਾਬ ਤਸ਼ਰੀਫ ਲੈ ਕੇ ਆਏ ਨੇ ਜੀ ਜਿਆ ਨੂੰ ਸੋਨੂ ਢੇਸੀ ਸਾਹਿਬ ਮੇਰੇ ਭਰਾ ਮੇਰੇ ਵੀਰ ਬਾਬੇ ਮਹਾਰਾਜ ਸ਼ਾਹ ਦੀ ਕਿਰਪਾ ਹੋਵੇ ਇਹਨਾਂ 'ਤੇ ਇਹਨਾਂ ਨੂੰ ਤਰੱਕੀਆਂ ਮਿਲਣ ਅਤੇ ਜਲੰਧਰ ਸ਼ਹਿਰ ਨੂੰ ਮੈਂ ਕਹਿੰਦਾ ਸਟੇਜ 'ਤੇ ਆ ਜਾਓ ਉੱਪਰ ਆ ਜਾਓ ਇੱਧਰ ਹੀ ਆ ਜਾਓ ਆ ਜਾਓ ਤੁਹਾਨੂੰ ਇੱਕ ਅੱਛਾ
ਰਾਈਵਰ ਮਿਲਣ ਵਾਲਾ ਹੈ ਜਲੰਧਰ ਸ਼ਹਿਰ ਨੂੰ। ਮੇਰੀ ਸੱਚੀ ਸਰਕਾਰ ਬਾਬਾ ਮਹਾਰਾਜ ਸ਼ਾਹ ਸਾਈ ਲਾਡੀ ਸ਼ਾਹ ਜੀ ਕਿਰਪਾ ਕਰਨ ਕਿ ਜਿੱਤ ਇਹਨਾਂ ਦੀ ਝੋਲੀ ਪਵੇ। ਇਹ ਮੁੜ ਤੋਂ ਫਿਰ ਇਸ ਪੰਜਾਬ ਦੀ ਖੂਬਸੂਰਤੀ ਵਾਸਤੇ ਕੰਮ ਕਰਨ। ਇੱਕ ਵਾਰ ਜ਼ੋਰਦਾਰ ਤਾੜੀਆਂ ਭਰਮੀਆਂ ਤਾੜੀਆਂ ਵਜਾ ਕੇ ਜਰਾ ਸਵਾਗਤ ਕਰੋ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਸਾਬਕਾ ਮੁੱਖ ਮੰਤਰੀ ਪੰਜਾਬ, ਤੇ ਤੁਹਾਡੀ ਖਿਦਮਤ ਕਰਨ ਵਾਸਤੇ ਜਲੰਧਰ ਸ਼ਹਿਰ ਦੇ ਵਿੱਚ ਆਏ ਨੇ ਸੋਨੂੰ ਢੇਸੀ ਸਾਹਿਬ ਔਰ ਸਾਰੇ ਉਹਨਾਂ ਦੇ ਮਿਹਨਤਕਸ਼ ਲੋਕ ਜਿਹੜੇ ਨੇ ਉਹੀ ਦੇਸ਼ ਦੀ ਮੁਹਾਰ ਸਾਂਭ ਸਕਦੇ ਹੈ ਤੇ ਦੇਸ਼ ਦੀ ਗਿਟਾਰ ਸਾਹਿਬ ਜਿਹੜੇ ਮਿਹਨਤਕਸ਼ ਲੋਕ ਹੁੰਦੇ ਆ ਬਾਈ ਉਹੀ ਮੁਹਾਰ ਸਾਂਭ ਸਕਦੇ ਆ ਤੇ ਉਹੀ ਨੁਹਾਰ ਸਾਂਭ ਸਕਦੇ ਆ। ਇੱਕ ਵਾਰ ਤੁਹਾਨੂੰ ਅੱਛੀਆਂ ਸ਼ਖਸੀਅਤਾਂ ਦੀ ਬਖਸ਼ਿਸ਼ ਹੋਈ ਹੈ ਕਿ ਇੱਥੇ ਜਲੰਧਰ ਸ਼ਹਿਰ ਦੇ ਵਿੱਚ ਖਿਦਮਤ ਕਰਨ ਦਾ ਮੌਕਾ ਜਿਹੜਾ ਉਹ ਚਰਨਜੀਤ ਸਮਝੀ ਸਾਡੇ ਚੰਨੀ ਸਾਹਿਬ ਉਹਨਾਂ ਨੂੰ ਮਿਲਣਾ ਚਾਹੀਦਾ ਤਾਂ ਕਿ ਆਪਣੀ ਕੌਮ ਲਈ। ਜੱਸੀ ਭਾਜੀ, ਜੱਸੀ ਸਾਹਿਬ ਉਹਨਾਂ ਲੋਕਾਂ ਲਈ ਜੱਸੀ ਤਲਮ ਸਾਹਿਬ ਕਿਉਂਕਿ ਜ਼ਿੰਮੇਦਾਰੀਆਂ ਵੱਡੀਆਂ ਨੇ ਮੈਂ ਬੇਨਤੀ ਕਰੂੰਗਾ ਕਿ ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ ਸਾਰੀ ਸਤਸੰਗਤ ਮੈਂ ਵੀ ਆ ਜਾ ਇਧਰਲੇ ਪਾਸੇ ਹਾਂਜੀ ਹਾਂਜੀ ਮੈਂ ਆ ਗਿਆ ਜੀ ਆ ਗਿਆ ਜੀ ਭਾਜੀ ਥੋੜਾ ਥੋੜਾ ਪਿੱਛੇ ਨੂੰ ਆ ਜਾਓ ਬਹੁਤ ਮਿਹਰਬਾਨੀ ਕੋਈ ਨਹੀਂ ਫੋਟੋ ਸਾਰਿਆਂ ਦੀ ਆ ਜਾਣੀ ਪਿੱਛੇ ਨੂੰ ਆ ਜਾਓ ਸਾਰਾ ਸੋ ਕਿਰਪਾ ਬਣੀ ਰਹੇ ਪੀਰਾਂ ਫਕੀਰਾਂ ਦੀ ਗੁਰੂਆਂ ਦੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦਾ ਜਿਹੜਾ ਸੰਵਿਧਾਨ ਆ ਉਹਦੇ 'ਤੇ ਚੱਲਣ ਦੀ ਤੌਫੀਕ ਦੇਵੇ ਮਾਲਕ ਤੁਹਾਨੂੰ ਸਾਰਿਆਂ ਨੂੰ ਦੇਸ਼ ਨੂੰ ਚਲਾਉਣ ਦੀ ਹਿੰਮਤ ਦੇਵੇ ਕੌਮ ਦੀ ਖਿਦਮਤ ਖਲਕ ਦੀ ਖਿਦਮਤ ਕਰਨ ਦਾ ਤੁਹਾਨੂੰ ਵੱਲ ਬਖਸ਼ੇ ਮਾਲਕ ਇਹ ਦੁਆ ਕਰਦੇ ਹਾਂ। ਤਸ਼ਰੀਫ ਫਰਮਾ ਹੋਵੋ ਜੋ ਸਾਹਮਣੇ ਬੈਠੋ ਵਿਰਾਜਮਾਨ ਹੋਵੋ
ਕਸਮ ਰੱਬ ਦੀ, ਕਸਮ ਰੱਬ ਦੀ। ਦਵੋ ਜੱਸੀ ਨੂੰ ਪੈਸੇ ਸਾਰੇ ਫੜਾਓ। ਧੰਨਵਾਦ। ਹੈਲੋ ਹੈਲੋ ਹੈਲੋ। ਕਸਮ ਰੱਬ ਦੀ ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ, ਕਸਮ ਰੱਬ ਦੀ ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ, ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ। ਮੇਰੇ ਦਿਲ ਦਾ ਵੇੜਾ ਸੁਣਾਏ, ਮੇਰੇ ਦਿਲ ਦਾ ਵੇੜਾ ਸੁਣਾਏ, ਮੇਰੇ ਯਾਰ ਤੋਂ ਬਿਨਾ। ਕਸਮ ਰੱਬ ਦੀ ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ, ਕਸਮ ਰੱਬ ਦੀ ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ। ਮੇਰੇ ਦਿਲ ਦਾ ਵੇੜਾ ਸੁਣਾਏ, ਮੇਰੇ ਸਰਦਾਰ ਤੋਂ ਬਿਨਾ, ਕਸਮ ਰੱਬ ਦੀ ਗੁਲਾਮਾਂ ਦੀ ਕੀ ਮਰਜ਼ੀ, ਗੁਲਾਮਾਂ ਦੀ ਕੀ ਮਰਜ਼ੀ, ਗੁਲਾਮਾਂ ਦੀ ਕੀ ਮਰਜ਼ੀ, ਗੁਲਾਮਾਂ ਦੀ ਕੀ ਮਰਜ਼ੀ, ਮੇਰੇ ਸਰਦਾਰ ਤੋਂ ਬਿਨਾ, ਕਸਮ ਰੱਬ ਦੀ ਮਰਵਾ।
ਰੱਬ ਦੀ ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ ਰੱਬ ਦੀ ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ ਕਸਮ ਰੱਬ ਦੀ ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ ਜੱਸੀ ਸਾਹਿਬ ਇਹ ਦੋ ਲਾਈਨਾਂ ਤੁਹਾਡੇ ਲਈ ਕਹਿ ਰਿਹਾ ਤੁਹਾਡੀ ਸਾਰੀ ਫੋਰਸ ਵਾਸਤੇ ਕਹਿ ਰਿਹਾ ਤੁਹਾਡੀ ਮੁਹੱਬਤ ਲਈ ਕਹਿ ਰਿਹਾ ਤੇ ਉਸ ਤੋਂ ਬਾਅਦ ਫਿਰ ਇਜਾਜ਼ਤ ਲਊਂਗਾ ਤੁਹਾਡੇ ਤੋਂ ਮੇਰੇ ਤੋਂ ਬਾਅਦ ਮੇਰੇ ਵੱਡੇ ਭਾਅ ਜੀ ਖਾਨ ਸਾਹਿਬ ਬੁੱਢਾ ਮੁਹੰਮਦ ਸਾਹਿਬ ਉਹਨਾਂ ਨੇ ਹਾਜ਼ਰੀਆਂ ਭਰਨੀਆਂ ਹੋਰ ਵੀ ਬਹੁਤ ਸਾਰੇ ਫਨਕਾਰ ਕੁਲਵਿੰਦਰ ਕਿੰਦਾ ਮੇਰਾ ਵੀਰ ਬਹੁਤ ਬਹੁਤ ਮਿਹਰਬਾਨੀ ਬਾਬਾ ਮਰਾਸ਼ਾ ਕਿਰਪਾ ਕਰੇ ਹਮੇਸ਼ਾ ਚੜ੍ਹਦੀ ਕਲਾ ਰਹੇ ਸੋਨੂੰ ਦੇਸੀ ਮੇਰੇ ਵੀਰ ਪਿਆਰ ਦੇ ਬਦਲੇ ਸੱਜਣਾ ਦੇ ਨਾਲ ਪਿਆਰ ਦੇ ਬਦਲੇ ਸੱਜਣਾ ਦੇ ਨਾਲ ਪਿਆਰ ਨਿਭਾਉਣਾ ਸਿੱਖਿਆ ਏ ਰਾਜ ਆਪਦੀ ਸਾਹਿਬ ਬਹੁਤ ਸਾਰਾ ਮਾਣ ਬਹੁਤ ਸਾਰਾ ਪਿਆਰ ਆਪਣੇ ਭਰਾ ਨੂੰ ਭੇਜ ਰਹੇ ਨੇ ਬੜੀ ਮਿਹਰਬਾਨੀ ਯਾਰੀਆਂ ਦੇ ਨਾਮ ਮੁਹੱਬਤਾਂ ਦੇ ਨਾਮ ਇਹ ਮੇਰੀਆਂ ਚਾਰ ਲਾਈਨਾਂ ਸੁਣਨਾ ਤਵੱਜੋ ਦੇ ਨਾਲ ਅਰੁਣ ਚਾਹਲ ਕੈਨੇਡਾ ਤੋਂ ਪ੍ਰੀਆ ਚਾਹਲ ਜੀ ਇੰਗਲੈਂਡ ਤੋਂ ਬਾਬਾ ਸਾਹਿਬ ਦੇ ਨਾਮ ਤੇ ਬਹੁਤ ਸਾਰਾ ਮਾਣ ਡਾਕਟਰ
ਡਾਕਟਰ ਬਲਵਿੰਦਰ ਸਿੰਘ ਜੀ ਐਡਵੋਕੇਟ ਸਾਹਿਬ ਉਹ ਵੀ ਤਸ਼ਰੀਫ ਲੈ ਕੇ ਆਏ ਨੇ। ਵੀਰੇ ਥੋੜ੍ਹਾ ਜਗ੍ਹਾ ਤਾਂ ਛੱਡ ਦਿਓ ਯਾਰ, ਤੁਸੀਂ ਤਾਂ ਉਹਨਾਂ ਨੂੰ ਘੇਰਿਆ ਹੋਇਆ, ਇੱਦਾਂ ਨਾ ਕਰੋ। ਜਿੰਦਾਬਾਦ ਜਿੰਦਾਬਾਦ। ਤੁਸੀਂ ਮਾੜਾ ਸਾਈਡ ਤਾਂ ਦਿਓ ਉਹਨਾਂ ਨੂੰ, ਮਾੜਾ ਹੋਵੋ ਮੇਰਾ ਵੀਰ, ਸਾਈਡਾਂ 'ਤੇ ਹੋਵੋ ਯਾਰ। ਡਾਕਟਰ ਸਾਹਿਬ ਉਹ ਸਾਨੂੰ ਵੀ ਗੱਲ ਕਰਨ ਦਿਓ ਉਹਨਾਂ ਨਾਲ। ਡਾਕਟਰ ਬਲਵਿੰਦਰ ਕੁਮਾਰ ਜੀ ਐਡਵੋਕੇਟ ਸਾਹਿਬ, ਬਹੁਜਨ ਸਮਾਜ ਪਾਰਟੀ, ਵੀਰੇ ਜਗ੍ਹਾ ਤਾਂ ਦਵੋ ਯਾਰ, ਜਗ੍ਹਾ ਦਵੋ। ਜ਼ਿੰਦਾਬਾਦ ਵੀਰ, ਜ਼ਿੰਦਾਬਾਦ। ਹਾਂਜੀ ਮੜਿਆ ਸਾਈਡ ਤੋਂ, ਸਾਨੂੰ ਗੱਲ ਤੇ ਕਰਨ ਦੋ ਉਹਨਾਂ ਨਾਲ। ਬਾਈ ਜੱਸੀ ਜੀ, ਪਿਆਰ ਦੇ ਬਦਲੇ ਸੱਜਣਾ ਦੇ ਨਾਲ, ਪਿਆਰ ਦੇ ਬਦਲੇ ਸੱਜਣਾ ਦੇ ਨਾਲ, ਪਿਆਰ ਨਿਭਾਉਣਾ ਸਿੱਖਿਆ ਏ ਸ਼ੌਕ ਦੇ ਸਾਡੀ ਤਾਂ ਕਮਾਈ ਬਸ ਚੋਣ ਵਾਲੇ ਲੋਕ ਨੇ, ਸਾਡੀ ਤਾਂ ਕਮਾਈ ਬਸ ਚੋਣ ਵਾਲੇ ਲੋਕ ਨੇ, ਮੁਸਕਾਨ ਦੇ ਸਭ ਆਪ ਲਟਾਉਣਾ ਸਿੱਖਿਆ ਏ ਸਿੱਖਿਆ, ਪੈਸਾ ਧੇਲਾ
ਕਮਾਇਆ ਯਾਰ ਕਮਾਉਣਾ ਸਿੱਖਿਆ ਯਾਰ ਕਮਾਉਣਾ ਸਿੱਖਿਆ ਨੀ ਹਾਜ਼ਰੀ ਮਨਜ਼ੂਰ ਕਰਿਓ ਜੱਸੀ ਸਾਹਿਬ ਭਾਈ ਜੱਸੀ ਜੀ ਪ੍ਰਧਾਨ ਸਾਹਿਬ ਠੀਕ ਹੈ ਜੀ ਲਓ ਇੰਨੀ ਹਾਜ਼ਰੀ ਮਨਜ਼ੂਰ ਕਰਿਓ ਜੀ ਇੰਨਾ ਕੁਛ ਕਹਿੰਦਾ ਸ਼ਮਲ ਰਾਜਕਾ ਜੈ ਭੀਮ ਜੈ ਭਾਰਤ ਜੋ ਬੋਲੇ ਸੋ ਨਿਰਪੈ ਸਤਿਗੁਰ ਰਵਿਦਾਸ ਮਹਾਰਾਜ ਕੀ ਬਹੁਤ ਮਿਹਰਬਾਨੀ ਸਰਦਾਰ ਲਈ ਇੱਕ ਮਿੰਟ ਫੜੋ ਜੀ ਜੱਸੀ ਭਾਜੀ ਇਹਨਾਂ ਦਾ ਤਾਂ ਨਾਂ ਹੀ ਦੇਖੋ ਕੈਸਾ ਰੱਖਿਆ ਨਾ ਇਹਨਾਂ ਦੇ ਮਾਂ ਬਾਪ ਲਈ ਤਾੜੀ ਮਾਰ ਦਿਓ ਸਰਦਾਰ ਅਲੀ ਜਿਹੜਾ ਮਾਂ ਦੇ ਪੇਟ 'ਚੋਂ ਸਰਦਾਰ ਬਣ ਕੇ ਆਉਂਦਾ ਉਹ ਕਦੇ ਘੱਟ ਹੋ ਸਕਦਾ ਕਿਸੇ ਨੂੰ ਇਹਦਾ ਇਹਦਾ ਘਰਾਣਾ ਜਿਹੜਾ ਸ਼ੌਕਤ ਮਤਾਈ ਸਾਹਿਬ ਨੂੰ ਮੈਂ ਹਮੇਸ਼ਾ ਸਲੂਟ ਕਰਦਾ ਔਰ ਸਾਡਾ ਇੱਕ ਛੋਟਾ ਜਿਹਾ ਭਰਾ ਸਾਡੇ ਤੋਂ ਵਿਛੜ ਗਿਆ ਲਿਆਕਤ ਅਲੀ ਇਹ ਸਾਡੇ ਬੜੇ ਪਿਆਰੇ ਵੀਰ ਸੀ ਸਾਰੇ ਔਰ ਮੈਂ ਸਤਿਕਾਰਯੋਗ ਸਰਦਾਰ ਅਲੀ ਲਈ ਔਰ ਸਾਡੀ ਕੌਮ ਦੇ ਬੱਬਰ ਸ਼ੇਰ ਬੈਠੇ ਆ ਸਰਵੀ ਸੌਥਾ ਸਾਹਿਬ ਕਿੰਦਾ ਭਾਅ ਜੀ ਸਾਡੇ ਰਵਿੰਦਰ ਕਿੰਦਾ ਜੀ ਬਿੱਟੂ ਭਾਅ ਜੀ ਜੱਸਲ ਸਾਹਿਬ ਸਾਰੇ ਵੀਰ ਸਾਡੇ ਔਰ ਇੱਕ ਤਾੜੀ ਮਾਰ ਦਿਓ ਉਹ ਸਾਡੇ ਕਲਾਕਾਰਾਂ ਦਾ ਸਰਦਾਰ ਆ ਬੂਟਾ ਭਾਅ ਜੀ ਬੂਟਾ ਮੁਹੰਮਦ ਜੀ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਡੇ ਕਲਾਕਾਰਾਂ ਦਾ ਸਰਦਾਰ ਸਾਡੇ ਕਲਾਕਾਰਾਂ ਦੇ ਉਹ ਭਰਾ ਸਾਡਾ ਜਿਹੜਾ ਜਦੋਂ ਸਾਡੀ ਕੋਈ ਨਹੀਂ ਸੁਣਦਾ ਫਿਰ ਬੂਟਾ ਮੁਹੰਮਦ ਸੁਣਦਾ ਇੱਕ ਤਾੜੀ ਮਾਰ ਦਿਓ ਉਹਦੇ ਲਈ ਜ਼ੋਰਦਾਰ ਸਾਡਾ ਭਰਾ ਪਹੁੰਚ ਚੁੱਕਾ ਅਸੀਂ ਉਹਦਾ ਵੀ ਬਹੁਤ ਬਹੁਤ ਸਤਿਕਾਰ ਕਰਦੇ ਹਾਂ ਔਰ ਆਓ ਪਿੱਛੇ ਮੇਰੀਆਂ ਭੈਣਾਂ ਬੇਟੀਆਂ ਕਿਹੜੇ ਪੈਸੇ ਅੱਗੇ ਦਿੰਦੇ ਆ ਤਾੜੀਆਂ ਤੁਸੀਂ ਮਾਰ ਦੇਣੀਆਂ ਹਾਂ ਇੱਦਾਂ ਬਸ ਤੁਹਾਡਾ ਪਿਆਰ ਚਾਹੀਦਾ ਮੇਰੀਆਂ ਧੀਆਂ ਦਾ ਸੋ ਮੈਂ ਬੇਨਤੀ ਕਰਾਂ ਆਪਣੇ ਮਜੀਸ਼ੀਅਨ ਪਰਿਵਾਰ ਨੂੰ ਵਾਜੂੰਦੇ ਰਹੋ ਸਾਰੇ ਤੁਸੀਂ ਬਹੁਤ ਬਹੁਤ ਸਾਡਾ ਧੰਨਵਾਦ ਹੈ ਕੁਨਾਲ ਜੀ ਇੱਕ ਕੁਨਾਲ ਜੀ ਸੈਲਫੀ ਕਰ ਲਈ ਯਾਰ ਅੱਜ ਮਿਲੇ ਆ ਕੁਨਾਲ ਉਹ ਹਸਤੀ ਆ ਸਾਡੀ ਸਾਡਾ ਮੈਂ ਹੁਣ ਮੈਕ 'ਤੇ ਨਹੀਂ ਬੋਲ ਕੇ ਦੱਸ ਸਕਦਾ ਚੰਗਾ ਨਹੀਂ ਲੱਗਣਾ ਹਾਂਜੀ ਸਰਦਾਰ ਵਾਲੀ ਜੀ ਇੱਧਰ ਆਇਓ ਇੱਕ ਗਰੀਬਾਂ ਦੀ ਸੈਲਫੀ ਹੋ ਜਾਏ ਆਪਣੀ ਇੱਕ ਵੀਡੀਓ ਵੀ ਕਰ ਲੈਂਦੇ ਹਾਂ ਗੱਲ ਹੀ ਕੋਈ ਨਹੀਂ ਹਾਂਜੀ ਮੈਂ ਕਰਵਾ ਰਿਹਾ ਜੀ ਮੈਂ ਉਹਨਾਂ ਤੋਂ ਕਰਵਾ ਰਿਹਾ ਜਲਦੀ ਇੱਕ ਮਿੰਟ ਦੇ ਵਿੱਚ ਉਹਨਾਂ ਨੇ ਸਾਜ਼ ਲਾ ਦੇਣੇ ਆ ਜੀ ਬਲਵਿੰਦਰ ਬਿੱਟੂ ਜੀ ਇਹਨਾਂ ਤੋਂ ਬਾਅਦ ਉਸ ਤੋਂ ਬਾਅਦ ਸਰਵੀ ਸੌਥਾ ਸਾਹਿਬ ਬਿਲਕੁਲ ਤਿਆਰ ਰਹਿਣ ਉਸ ਤੋਂ ਬਾਅਦ ਸਾਡੇ ਮਾਣਯੋਗ ਕੁਲਵਿੰਦਰ ਕਿੰਦਾ ਜੀ ਗੁਰਮੁਖ ਦਵਾਬੀਆ ਸਾਹਿਬ ਸਾਡੇ ਕੋਲ ਕਲਾਕਾਰ ਬਹੁਤ ਸਾਰੇ ਨੇ ਗਿੰਨੀ ਮਾਹੀ ਜੀ ਆਈ ਆ ਅਸੀਂ ਇਹ ਸਾਰਿਆਂ ਨੂੰ ਟਾਈਮ ਜਿਹੜਾ ਦੇਣਾ ਹੈ ਔਰ ਜਿਹੜੇ ਸਾਡੇ ਕੌਮ ਦੇ ਬੱਬਰ ਸ਼ੇਰ ਕਲਾਕਾਰ ਜਿਹਨਾਂ ਨੇ ਇਤਿਹਾਸ ਗਾਇਆ ਵਾਜਵੇਕ ਤਾੜੀਆਂ ਮਾਰ ਦਿਓ ਸਰਜੂ ਸੌਥਾ ਸਾਹਿਬ ਲਈ